الله أكبر. يا رسول الله صلى الله عليه وسلم، يا علي الصلاة والسلام، اللهم صل على محمد وآل محمد وعجل فرجه. بسم الله الرحمن الرحيم. اللهم نور قلوبنا بالحسين وزين أخلاقنا بالحسين. اللهم زد في علمنا بالحسين وبارك في رزقنا بالحسين. اللهم اقضي حوائجنا بالحسين. اللهم اغفر ذنوبنا بالحسين. اللهم تقبل منا اعمالنا واذاعنا ودماعنا بالحسين. اللهم اجل ظهور امام زماننا بالحسين عليه السلام. اللهم صل على محمد وآل محمد واجل فرج آل محمد. عظیم عبادت کی قبولیت واسطے بابا سے بلند صلوات پڑھو. مومنین ذوی العز و الاحترام و احتشام، صمد بذات مالک دے دربار وچ دعا ہے کہ کائنات نو کن آگ کے بناون والا پروردگار، کائنات دے بنن تو پہلے کائنات دی تمام تر کیفیات دا عالم اور علیم خدا، زمین دے اندر اندھے کیڑیاں نو رزق عطا کرن والا پروردگار، ہر مجلس دی تمہید اور مقدمہ دے وچ چار پانچ جملے توحید دے اس واسطے بولے نا جو لوگ سمجھن دے شیعہ عقیدہ توحید دے قائل نہیں. ممبر دی عزت دی قسم، ایک گل سچی ہے جو ساڈے مذہب دے وچ گھونگرے والے والا خدا کوئی نہیں، خسا پاون والا خدا کوئی نہیں، نرم گھاس ٹٹرن والا خدا کوئی نہیں، خواب وچ آون والا خدا کوئی نہیں، جہنم وچ اپنی لت رکھن والا خدا کوئی نہیں. تہاڈا تے میرا او خدا جس دے دربار وچ خیبر شکن علی وی ہر رات نو 2000 سجدے ادا کرے. کعبۃ شادر حیدری زندگی ہو. میرا مالک سلامت رکھے. بول پیو اتھے بولن دا کم از کم فائدہ یہ ہے جو انسان دی زبان عادی بن ویندی ہے مڑ قبر وچ رک دی نہیں. گھر رک کے گزارا ہو جاندا ہے، مسجد وچ رک کے گزارا ہو جاندا ہے، بازار وچ رک کے گزارا ہو جاندا ہے. اگر بیوی دے سامنے شوہر دی زبان رک کے گزارا ہو جاندا ہے، جج دے سامنے وکیل دی زبان رک کے گزارا ہو جاندا ہے، ڈاکٹر دے سامنے مریض دی زبان رک کے گزارا ہو جاندا ہے، خطیب دے سامنے مجمع چپ کر جاوے گزارا ہو جاندا ہے، تے قرآن دی قسم کئی زبان قبر وچ من اماموں کا دا جواب نہ دے سکی تا گزارا کوئی نہیں. زندگی ہے حیدری. ایک زبان ہے جوانو جس نو قبر وچ بولنا نہیں پونا، قبر وچ بولنا فرشتے یا علی مدد آ کے ٹر وے سن. او کہندی زبان، اس مرد کلندر دی زبان جڑا سحری تو پہلے یا علی، افطاری دے بعد یا علی، سلام تو پہلے یا علی، کلام دے بعد یا علی، ملن تو پہلے یا علی، وچھڑن دے بعد یا علی، سمن تو پہلے یا علی، جاگن دے بعد یا علی، زندہ بیٹھا تے توجہ کری، مرن تو پہلے یا علی، اٹھی ون دے بعد یا علی. جدا یو جو بندہ قبر چ وے سی تے فرشتے پوچھن من امامو کا، اجا سچیندا ودو سی جو خیبر شکن تاجر مرزاد تے کردگار سمات بذات تے پی نیا مجاہد علی دا کیڈا سونا کر کے نہ چاہیں. اجے مومن سوچیں دا ودو سجو بقائے دوام دی کرسی ازار نگار تو خیبر شکان علی اٹھی کے اکسی پوچھن دی لوڑ کے یہ میں علی آب. بسم اللہ بسم اللہ. زندگی حیدری. میرا مالک سلامت رکھے. آب آب دے شاد رو. ملاد دی کال ہوندی رہی، میرے تو پہلے ڈھیر ساری دیو دا ممبر تے بیٹھا، اللہ بچڑیاں دی حیات کرے. ملک جعفر تیار صاحب نے اپنے ٹائم وچ تھوڑا جا ٹائم میں دیتا، تھوڑا جا میرا اپنا ہی بندا ہی، رلا ملا کے جلدی جلدی ایک منفرد جی مجلس پڑھنا جانا، جے تسا بیٹھے ہو تائیں پڑھ لئی ساں، جے نہیں بیٹھے تائیں پڑھ لئی ساں، اکھی بند کیتی بیٹھے ہو تائیں پڑھ لئی ساں، ولٹے بیٹھے ہو تائیں پڑھ لئی ساں. سیانے لوگو میلاد دی گل، 12 وفات دا مہینہ، میرے بھرا دن اس مہینے ج حضور آئے بھی، اس مہینے ج حضور گئے بھی. اگر آون والا میلاد منا لیا پھر جاون والی وفات کیوں نہیں منائی؟ اگر کوئی چھوٹا بچہ جناب دے بہلول دی فوج چوں گھر بن کے اپنے قاری صاحب تو پوچھے، جو قاری صاحب اے شیعہ تے میلاد بھی منائیں دے وفات بھی منائیں دے، اسی میلاد منائیں دے وفات کیوں نہیں منائیں دے؟ قاری صاحب آکھنا چپ کر، میلاد منا کے اساں دسنا اے ڈاچی دیاں گلاں، کھجیاں دیاں گلاں، گلیاں دیاں گلاں، مکی قیامت مرحبا، مدنی قیامت مرحبا، سونے قیامت مرحبا، جانی قیامت مرحبا. اگر وفات منائی پھر
پھر گل آنی ہے غسل دی، گل آنی ہے کفن دی، گل آنی ہے جنازے دی، مر دسنا پو سی کون کون آیا ہی، کون کون کوئی نہیں۔ زندگی ہوئے، زندگی ہوئے، میرا مالک سلام حیدری، یا علی، یا علی، میرا مالک سلامت ہے۔ زندگی حیدری۔ حضور دے اسوہ تے، سرکار دے کمالات تے، میں ڈھیر ساری تقریرا ایتھے بہ کے پورا عشرہ یاد کیتی بیٹھا، اتنی دیر دا بیٹھا، مگر نسب دی گل کسے نے کیتی۔ میں تواڈے نبی دا شجرہ تے جب آدم علیہ السلام تک ہونے پڑھواں، ہونے کوئی سید نہ بولت میں ناراض۔ بھئی میں ظفر امامی جو دعویٰ کراں، میں بڑا حسبی نسبی مومنہ، میں جو پتہ ہے 8-9 پشتاں تو بعد دادے دے نام کیرتان داس، گھنپال سنگھ، رام داس۔ اگر کوئی شجرت کاظم صاحب، اگر کوئی شجرت تے فخر کر سکتا تو صرف سید۔ جتنی پشتاں میں تواڈے سامنے پڑھدا پیا، انہاں دے بارے اہل سنت دے امام احمد بن حنبل نے اپنی کتاب الفتح الربانی وچ ارشاد فرمائے، جڑا بندہ اے سارے نا پانی تے دم کر کے پیوے، چا پرانی تو پرانی مرض دور ہو ویندی ہے۔ قرآن دی قسم ہے، اس دیہاڑے دا میں وتیرا بنا لیا ہے، جو پاک ممبر تے نام ہی صرف او چاونے نا، جنہاں ناواں دے چاون نال یا پرانیاں مرضاں دور ہون یا ختم ہے، قرآن دا ثواب ملے۔ شجرہ طیبہ پڑھنا چاہنا، آخری نبی تو لے کے آدم علیہ السلام تک، گھبرائے تو نہیں بیٹھے، اور جی اچھا علی بن گھبراہٹ کے لیے، علی والے کوئی گھبران دین، علی والے نہ اتھے گھبران دین، نہ اتھے گھبران دین، نہ اتھے گھبران دین، علی والے نہ اتھے پھٹ دین، نہ اتھے پھٹ دین، نہ اتھے پھٹ دین۔ یہ تو انہوں پتہ ہے، مومن قبر چ نہیں پھٹتا، منافق جہاز چ پھٹ جاندا، سکول چ پھٹ جاندا، جتھے 4-5 شریف ویکھن بھاویں مسجد ہوے اوتھے پھٹ جاندا ہے، مومن قبر چ نہیں پھٹتا۔ قرآن دی قسم، اگر ظفر امامی تو اس گل دا کوئی جواز دلیل لینا چاہے، انٹرنیٹ دا زمانہ ہے، کھول موبائل، اس تو وڈی دلیل کائی نہیں۔ 1200 سال دے بعد کوئی منافق کسے مومن دی قبر پٹے تو حجر بن عدی قبر چ مسکراندا نظر آندا ہے۔ میرے مالک سلامت رکھے، آباد تشاد رو۔ صاحب الاسر و زمان دے، میرے خیال میں آخری امام تو شروع کرنا، میرے منہ جو صاحب الاسر و زمان دے نکل پیا، آخری امام صاحب الاسر و زمان دے، پاک طیب و طاہر باب دنا، میں ویکھنا سید ہے کیڑا کیڑا سیان، تو میں آپ پہ لئی سا صاحب الاسر و زمان، بادشاہ سرکار دے باب دنا، امام حسن عسکری علیہ السلام انہاں دے باب دنا، امام علی نقی علیہ السلام انہاں دے باب دنا، نا شہنشاہ تقی علیہ السلام انہاں دے باب دنا، شہنشاہ رضا علیہ السلام انہاں دے باب دنا، کاظم آل محمد علیہ السلام انہاں دے باب دنا، صادق آل محمد علیہ السلام انہاں دے باب دنا، باقر العلوم علیہ السلام انہاں دے باب دنا، زین العابدین سید الساجدین امام سجاد علیہ السلام انہاں دے باب دنا، سلطان کربلا امام حسین علیہ السلام انہاں دے باب دنا، صمد بزاد دبے نیاز مجاہد تاجر مرزات کردگار، جناب علی علیہ السلام، جناب علی بن ابو طالب، بن عبد المطلب، بن حاشم، بن عبد مناف، بن قصا، بن کلاب، بن مرہ، بن کعب، بن لوئی، بن غالب، بن فہر، بن مالک، بن نظر، بن کنانہ، بن خزیمہ، بن مدرکا، میں ان سید فنی نندہ پہ، بن الیاس، بن مزر، بن نظار، بن معد، بن عدنان، بن عاد، بن عود، بن یسا، بن حمی، بن سلمان، بن بنب، بن حمل، بن کیدار، یا علی، یا علی، کیدار، بن اسماعیل، بن ابراہیم، بن تارخ، بن تاہور، بن سارو، بن رعو، بن کانے، بن حود، بن شامخ، بن ارفخشد، بن کینان، بن سام، بن حضرت نوح علیہ السلام، نوح دے بابتنا، ارمغ، ارمغ دے بابتنا، متوشلک، متوشلک دے بابتنا، ادریس، ادریس دے بابتنا، یرد، یرد دے بابتنا، محلائل، محلائل دے بابتنا، حضرت کینان، حضرت کینان دے بابتنا، حضرت آنوش، حضرت آنوش دے بابتنا، حضرت شیس علیہ السلام، حضرت شیس دے بابتنا، ابو البشر، حضرت آدم علیہ السلام، او بھانے علیہ،
ਤੁਸੀਂ ਥੋੜੇ ਬੋਲਿਓ ਆਓ ਵਿਦਆਊਟ ਵੀਜ਼ਾ ਪਾਸਪੋਰਟ ਗੁੰਬਦੇ ਖਜ਼ਰਾ ਦੇ ਸਾਏ ਤਲੇ ਬਹਿ ਕੇ ਅੱਲਾ ਦੇ ਮੁਜ਼ੰਮਲ ਮੁਤਸਰ ਤਾਹਾ ਯਾਸੀ ਨਬੀ ਤੋਂ ਜ਼ਫਰ ਇਮਾਮੀ ਪੁੱਛਦਾ ਸਰਕਾਰ ਮੈਂ ਤੁਹਾਡਾ ਪਾਕ ਸ਼ਜਰਾ ਆਦਮ ਦਾ ਹੀ ਪੜਿਆ ਹੈ ਸਰਕਾਰ ਕੁਝ ਤੁਸੀਂ ਹੀ ਫਰਮਾਓਗੇ ਨਬੀ ਫਰਮਾਏਗਾ ਮੇਰੀ ਹਦੀਸ ਸੁਣਾ ਕੇ ਇਹਨਾਂ ਦੇ ਅਕੀਦੇ ਦਾ ਇਮਤਿਹਾਨ ਦਲਾਏ ਜੋ ਨਬੀ ਫਰਮਾ ਗਿਆ ਕੌਮ ਤੋਂ ਨਬੀ ਆਦਮ ਬੈਨਲ ਮਾਇਵਤੀ ਜ਼ਿੰਦਗੀ ਹੋਵੇ ਇੱਕ ਗੱਲ ਉਸ 'ਚ ਅਕੀਦਾ ਵੀ ਢੇਰ ਸਾਰੇ ਸਵਾਲਾਂ ਦਾ ਜਵਾਬ ਵੀ ਉਸ 'ਚ ਮਸਾਇਬ ਵੀ ਤ੍ਰੈ ਕਿਤਾਬਾਂ ਦੇ ਗੈਰ ਰਸਮੀ ਜਾਂ ਜ਼ਾਕਿਰਾਂ ਜੋ ਕਿਤਾਬ ਵਿੱਚ ਪੜ੍ਹਦਾ ਪਿਆ ਤੁਹਾਡੇ ਸਾਹਮਣੇ ਪੇਸ਼ ਪਿਆ ਕਰੇ ਨਾ ਇਬਤਦਾਏ ਆਫਰੀਨਿਸ਼ ਤੋਂ ਲੈ ਕੇ ਅੱਜ ਤਾਈਂ ਹਰ ਬੰਦਾ ਤਮਹੀਜ਼ ਜ਼ਰੂਰ ਸਮਝੇ ਇਲਮ ਦਾ ਦੌਰ ਹੈ ਇਬਤਦਾਏ ਆਫਰੀਨਿਸ਼ ਤੋਂ ਲੈ ਕੇ ਅੱਜ ਤਾਈਂ ਕਾਇਨਾਤ ਜਿਤਨੀਆਂ ਵੀ ਜੰਗਾਂ ਹੋਈਆਂ ਸਭ ਤੋਂ ਜ਼ਿਆਦਾ ਜਿਸ ਜੰਗ 'ਚ ਇਨਸਾਨੀ ਜਾਨਾਂ ਦਾ ਨੁਕਸਾਨ ਹੋਏ ਉਹ ਜੰਗ ਅਜ਼ੀਮ ਦੋਇਮ 6 ਸਾਲ ਪੂਰੀ ਰੂਹੇ ਜ਼ਮੀਨ 'ਤੇ NTS ਦਾ ਸਵਾਲ ਹੀ ਰਹੇ 6 ਸਾਲ ਪੂਰੀ ਰੂਹੇ ਜ਼ਮੀਨ 'ਤੇ ਇਹ ਜੰਗ ਜਾਰੀ ਰਹੀ ਔਰ ਇਸ ਜੰਗ ਦੇ ਵਿੱਚ 7.25 ਕਰੋੜ ਬੰਦਾ ਮਾਰਿਆ ਗਿਆ ਦੂਸਰੀ ਜੰਗ ਜੰਗ ਅਜ਼ੀਮ ਅਵਲ ਯੂਰਪ ਦੀ ਟਾਊਨ ਵਾਲੀ ਮਰਜ਼ ਸਮੇਤ ਇਸ ਜੰਗ ਦੇ ਵਿੱਚ 6 ਕਰੋੜ ਬੰਦਾ ਮਾਰਿਆ ਗਿਆ ਤੀਸਰੀ ਚਾਈਨਾ ਅਤੇ ਰੂਸ ਦੀ ਜੰਗ ਇਸ ਦੇ ਵਿੱਚ 4 ਕਰੋੜ ਬੰਦਾ ਮਾਰਿਆ ਗਿਆ ਚੌਥੀ ਜਿਹੜੀ ਜੰਗ ਮੈਂ ਤਜ਼ਕਰਾ ਕਰਨਾ ਅਮੀਰ ਤੈਮੂਰ ਲੰਗ ਦੀ ਫਤੂਹਾਤ 1369 ਈਸਵੀ ਸ਼ੁਰੂ ਹੋਈ 1405 ਈਸਵੀ 'ਚ ਖਤਮ ਹੋਈ ਇਹਨਾਂ 36 ਸਾਲਾਂ ਦੇ ਵਿੱਚ 2 ਕਰੋੜ ਬੰਦਾ ਮਾਰਿਆ ਗਿਆ ਮੇਰੀ ਕੌਮ ਚੁੱਪ ਕਰ ਗਈ ਅਮੀਰ ਤੈਮੂਰ ਕੋਈ ਆਮ ਬੰਦਾ ਨਹੀਂ ਉਸ ਸ਼ਖਸੀਅਤ ਦਾ ਨਾਂ ਜਿਸ ਨੇ ਬਰੇ ਸਗੀਰ ਦੇ ਵਿੱਚ ਸਭ ਤੋਂ ਪਹਿਲੇ ਸਾਨੂੰ ਘਰਾਂ ਦੇ ਉੱਤੇ ਅਲਾਮੇ ਅੱਬਾਸ ਸਜਾਵਣ ਦਾ ਸਲੀਕਾ ਅਦਾ ਕੀਤਾ ਹੈ ਆਬਾਦ ਸ਼ਾਦਰੋ ਬੇਸਿਕ ਤੌਜ਼ੀਹ ਤਫਸੀਰ ਵਜ਼ਾਹਤ ਦਾ ਟਾਈਮ ਨਹੀਂ ਇਤਨਾ ਲੰਬਾ ਮੈਂ ਨਹੀਂ ਪੜ੍ਹਨਾ ਬੇਸਿਕ ਮੁਸਲਮਾਨ ਨਹੀਂ ਅਫਗਾਨੀ ਉਹ ਨਸਲ ਇਨਸਾਨ ਆਈ ਅਫਗਾਨਿਸਤਾਨ ਦਾ ਰਹਿਣ ਵਾਲਾ ਇਹਦਾ ਇੱਕ ਵਜ਼ੀਰ ਹੈ ਜਿਹਦਾ ਨਾਂ ਸਲੀਮ ਆਈ ਇਹ ਸਲੀਮ ਨਾ ਸਿਰਫ ਮੁਸਲਮਾਨ ਮੁਹਿੱਬੇ ਆਲੇ ਮੁਹੰਮਦ ਵੀ ਹੈ ਅਜ਼ਾਦਾਰ ਇਮਾਮ ਹੁਸੈਨ ਵੀ ਹੈ ਜ਼ਵਾਰ ਕਰਬਲਾ ਵੀ ਹੈ ਜਵਾਨੀਆਂ ਮਾਣੇ ਜਦੋਂ 1400 ਈਸਵੀ ਦੀ ਫਤੂਹਾਤ ਤੋਂ ਵਾਪਸ ਆਏ ਹੱਥ ਬੰਨ ਕੇ ਸਲੀਮ ਆਦਾ ਅਮੀਰ ਅਗਰ ਇਜਾਜ਼ਤ ਹੋਵੇ ਤਾਂ 1 ਮਹੀਨਾ ਮੈਂ ਆਪਣੇ ਸਾਈਆਂ ਦੀ ਨਗਰੀ ਜਾਣਾ ਚਾਹੁੰਦਾ ਚਲਾ ਗਿਆ ਇਸ ਪੁੱਛਿਆ ਨਹੀਂ ਤੇਰੇ ਸਾਈਂ ਕੌਣ ਨੂੰ ਨਗਰੀ ਕਿੱਥੇ ਤੋਂ ਵਹਿਣਾ ਕਿਤੇ ਚਲਾ ਗਿਆ 1 ਮਹੀਨਾ ਨਹੀਂ ਆਇਆ ਦੂਸਰਾ ਮਹੀਨਾ ਨਹੀਂ ਆਇਆ 3 ਮਹੀਨੇ ਨਹੀਂ ਆਇਆ ਮਹੀਨੇ ਗੁਜ਼ਰ ਗਏ 4 ਸਲੀਮ ਨਹੀਂ ਆਇਆ ਮਵਾਸਲਾਤੀ ਦੌਰ ਨਹੀਂ ਫੋਨ ਮੋਬਾਈਲ ਵਟਸਐਪ ਵਾਈਬਰ ਸਕਾਇਪ ਇੰਟਰਨੈਟ ਫੇਸਬੁੱਕ ਦਾ ਜ਼ਮਾਨਾ ਕੋਈ ਨਹੀਂ ਉਸ ਦੌਰ ਦੇ ਮਾਹਿਰੀ ਨੇ ਉਲੂਮ ਨੂੰ ਬੁਲਾਇਆ ਨਜੂਮੀਆਂ ਨੂੰ ਆਖਿਆ ਜੋ ਜ਼ੈਚਗਾਨ ਨੇ ਨਜੂਮ ਬਣਾ ਕੇ ਦੱਸੋ ਮੇਰਾ ਵਜ਼ੀਰ ਕਿੱਥੇ ਮੈਂ ਇੰਤਹਾਈ ਕੀਮਤੀ ਗੱਲ ਪਕੜਦਾ ਜਫਾਰੀਆਂ ਨੂੰ ਆਖਿਆ ਜਫਰ ਦੇ ਮੁਸਤਹਿਸਲਾਤ ਹੱਲ ਕਰਕੇ ਦੱਸੋ ਇਹ ਕਿਬਲਾ ਮੁਕੱਦਸ ਕਾਜ਼ਮੀ ਸਾਹਿਬ ਜਾਣਦੇ ਨੇ ਜਫਰ ਜਫਰ ਦੇ ਮੁਸਤਹਿਸਲਾਤ ਹੱਲ ਕਰਕੇ ਦੱਸੋ ਮੇਰਾ ਵਜ਼ੀਰ ਕਿੱਥੇ ਰਮਾਲੀਆਂ ਨੂੰ ਬੁਲਾ ਕੇ ਆਖਿਆ ਰਮਲ ਮਾਰ ਕੇ ਦੱਸੋ ਮੇਰਾ ਵਜ਼ੀਰ ਕਿੱਥੇ ਸਭ ਨੂੰ ਅਲੱਗ ਅਲੱਗ ਮਕਾਨ ਦਿੱਤੇ ਫਿਰ ਅਲੱਗ ਅਲੱਗ ਬੁਲਾਇਆ ਮੁੱਕੇ ਮੇਰੀ ਗੱਲ ਅਲੱਗ ਅਲੱਗ ਬੁਲਾਇਆ ਸਭ ਤੋਂ ਪੁੱਛਿਆ ਸਭ ਨੇ ਆਖਿਆ ਸੁਬਹ ਤੋਂ ਲੈ ਕੇ ਹੁਣ ਤੱਕ ਤਹਿਕੀਕ ਦੀਆਂ ਘਾਟੀਆਂ ਟਾਮਕ ਟੋਈਆਂ ਮਾਰਦੇ ਹੋਏ ਥੱਕ ਪਿਆ ਸਮਝ ਨਹੀਂ ਆਉਂਦੀ ਤੇਰਾ ਵਜ਼ੀਰ ਹੈ ਵੀ ਜ਼ਿੰਦਾ ਹੈ ਵੀ ਜ਼ਮੀਨ ਤੇ ਮਗਰ ਜਗ੍ਹਾ ਦਾ ਨਾਂ ਜੰਨਾ ਤੇ ਬਿਸਮਿਲ੍ਲਾ ਆਬਾਦ ਤਸ਼ਾਦਰ ਜਗ੍ਹਾ ਦਾ ਨਾਂ ਜੰਨਤ ਅੰਦਰੋਂ ਅੰਦਰੋਂ ਪਰੇਸ਼ਾਨ ਹੋ ਗਿਆ ਵੀ ਇਹਦਾ ਮਤਲਬ ਹੈ ਜੰਨਤ ਮੁਸਲਮਾਨ ਜਿਹੜੇ ਆਦਿਨ ਤਵੱਜੋ ਮੇਰੇ ਪਾਸੇ ਰਹੇ ਜੰਨਤ ਹੈ ਪਰੇਸ਼ਾਨੀ ਇਸ ਨੂੰ ਵੱਧ ਗਈ ਉਸ ਨੂੰ ਜੰਨਤ ਜਿਹੜਾ ਵਹਿੰਦਾ ਉਹ ਜੀਂਦਿਆਂ ਨਹੀਂ ਵਹਿੰਦਾ ਇਹਦਾ ਮਤਲਬ ਮੇਰਾ ਵਜ਼ੀਰ ਤੁਰ ਗਿਆ ਆਦਾ ਸਫੇ ਅਜ਼ਾ ਵਿੱਚ ਆਓ ਫੂੜੀ ਸੱਥਰ ਲੋਕ ਮੈਨੂੰ ਪਰਚਾਇਣ ਲੋਕ ਪਰਚਾਈਂਦੇ ਬੈਠੇ ਨੇ ਪਰੇਸ਼ਾਨ ਬੈਠੇ ਅਚਾਨਕ ਜਿੱਥੇ ਜੰਗਲ ਮੁੱਕਦਾ ਹੀ ਅਤੇ ਸਹਾਰਾ ਸ਼ੁਰੂ ਹੁੰਦਾ ਹੀ ਉੱਥੋਂ ਗਰਦ ਉੱਠੀ ਗਰਦ ਫੱਟੀ ਤਾਂ ਘੋੜੇ ਸਵਾਰ ਕਰੀਬ ਆਇਆ ਤਾਂ ਉਹ ਸਲੀਮ ਸਰ ਤੋਂ ਤਾਜ ਲਹਾ ਕੇ ਰੱਖਿਆ ਨਾਲੈਨ ਨਿਸ ਪਾਈ ਉੱਠੀ ਖਲਾਇਆ ਅਤੇ ਸਲੀਮ ਨੂੰ ਘੋੜੇ ਤੋਂ ਲਹਾ ਕੇ ਹਾਂ ਨਾਲ ਲਾਇਆ
ਮੱਥਾ ਚੁੰਮ ਕੇ ਆਦਾ, ਮੈਂ ਤਾਂ ਸੁਣਿਆ ਤੂੰ ਜੰਨਤ ਚ ਆਉ, ਅਦੇ ਸੱਚ ਸੁਣਿਆ, ਅਦੇ ਮੁੜ ਜਿਹੜਾ ਜੰਨਤ ਚ ਵਹਿੰਦਾ ਹਟਦਾ ਨਹੀਂ, ਅਦੇ ਇਹ ਵੀ ਸੱਚ ਹੈ ਜੋ ਜੰਤੀਆਂ ਵਾਸਤੇ, ਬਿਸਮਿਲ੍ਲਾ ਜੰਤੀਆਂ ਵਾਸਤੇ ਅੱਲਾ ਦਾ ਹੁਮ ਫੀਹਾ ਖਾਲਿਦੂਨ ਦਾ ਵਾਅਦਾ ਹੈ। ਅਦੇ ਮੁੜ ਤੂੰ ਕਿਵੇਂ ਆ ਗਿਆ, ਜਿਸ ਵੇਲੇ ਇਸ ਆਖਿਆ ਨਾ ਤੂੰ ਕਿਵੇਂ ਆ ਗਿਆ, ਬਸ ਇਹ ਮੈਂ ਗੱਲ ਸੁਣਾਉਣੀ ਹੈ ਇਸ ਜੁਮਲੇ ਵਾਸਤੇ, ਤੂੰ ਕਿਵੇਂ ਆ ਗਿਆ, ਅੱਖਾਂ ਸੁਰਖ ਹੋ ਗਈਆਂ ਸੀ, ਆਂਸੂ ਲੁੜ ਪਏ ਸੀ। ਅਦੇ ਤੂੰ ਕਿਵੇਂ ਆ ਗਿਆ, ਰੋਕਿਆ ਤਾਂ ਅਮੀਰ ਮੈਂ ਉਸ ਜੰਨਤ 'ਚ ਨਾ ਮੁੜ ਜਿਹੜੀ ਅੱਲਾ ਦੇ ਆਮਰ ਨਾਲ ਬਣੀ, ਮੈਂ ਤਾਂ ਉਸ ਜੰਨਤ ਚਾਹੂੰ ਜਿਹੜੀ 6 ਘੰਟਿਆਂ 'ਚ ਸਹਾਰਾ 'ਚ ਬਹਿਣ ਅਤੇ ਡੇਰਾ ਬਣਾਈਏ। ਮੈਂ ਬਿਸਮਿਲ੍ਲਾ ਕਰਾਂ, ਜਵਾਨੀ ਮਾਣੇ ਸ਼ਾਲ ਆਪਣੇ ਦੁੱਖੇ ਕਦੀ ਹਾਏ ਕਰਕੇ ਨਾ ਰੋਵੇਂ, ਮੇਰੀ ਸਹਿਣ ਤੁਹਾਡੀ ਅਧੀਮ ਇਬਾਦਤ ਕਬੂਲ ਕਰੇ, ਮਾਲਕ ਬਾਣੀਆਂ ਨੂੰ ਲੱਖਾਂ ਰੰਗ ਲੈ, ਜਿਹੜੇ ਰੋਵਣ ਆਏ ਬੈਠੇ ਹੋ ਘਰੋਂ ਨੀਤ ਕੇ ਆਇਓ, ਕਜ਼ਾ ਨਾ ਉਸੇ 6 ਘੰਟਿਆਂ 'ਚ ਬਹਿਣ ਅਤੇ ਬੇਰਾ ਬਣਾਈਏ। ਬੁਆਣੇ ਵਾਲਿਓ ਅਦੇ ਦੱਸ, ਬਿਸਮਿਲ੍ਲਾ ਮੈਂ ਲੱਖ ਵਾਰੀ ਆਖਾਂ, ਜਵਾਨੀਆਂ ਮਾਣੇ ਅਦੇ ਜੰਨਤ 'ਚ, ਅਦੇ ਮੈਂ ਉਸ ਜੰਨਤ 'ਚ ਨਾ ਮੁੰ ਜਿਹੜੀ ਅੱਲਾ ਦੇ ਆਮਰ ਨਾਲ ਬਣੀ, ਮੈਂ ਤਾਂ ਉਸ ਜੰਨਤ 'ਚ ਆ ਮੁੰ ਜਿਹੜੀ 6 ਘੰਟਿਆਂ 'ਚ ਬਹਿਣ ਅਤੇ ਬੇਰਾ ਬਣਾਈਏ। ਚਿਹਰੇ ਵਾਲੇ ਪਾਸੇ ਵੇਖ ਕੇ ਆਦਾ, ਉਹ ਬਹਿਣ ਅਤੇ ਬੇਰਾ ਹੈ ਨ ਕੌਣ, ਜਿਸ ਵੇਲੇ ਇਸ ਪੁੱਛਿਆ ਨਾ ਬਹਿਣ ਅਤੇ ਬੇਰਾ ਕੌਣ ਹੈ, ਇਹਦੇ ਚਿਹਰੇ 'ਤੇ ਮੌਤ ਦੀ ਜ਼ਰਦੀ ਛਾ ਗਈ। ਅਮੀਰ ਤੈਮੂਰ ਮੋਢੇ 'ਤੇ ਹੱਥ ਰੱਖ ਕਹਿੰਦਾ, ਇੱਕ ਵਾਰੀ ਰੁੱਕ, ਗੱਲ ਸ਼ੁਰੂ ਨਾ ਕਰੇ, ਮੈਨੂੰ ਮਾਲੂਮ ਹੁੰਦਾ ਤੂੰ ਮਰ ਵੈਸੇ, ਪਹਿਲੋਂ ਮੈਨੂੰ ਕਲਮਾ ਪੜ੍ਹਾ। ਬਿਸਮਿਲ੍ਲਾ ਬਿਸਮਿਲ੍ਲਾ ਬਿਸਮਿਲ੍ਲਾ, ਪਹਿਲੋਂ ਮੈਨੂੰ ਕਲਮਾ ਪੜ੍ਹਾ। ਸ਼ਰੀਫੋ ਜਿਸਲੇ ਕਲਮਾ ਪੜ੍ਹ ਲਿਆ, ਸੁਣਾਦਾ ਹੁਣ ਦੱਸ ਉਹ ਬਹਿਣ ਕੌਣ ਏ, ਉਹ ਬਿਰਾ ਕੌਣ ਏ, ਜਿਹੜੇ ਸਾਰਾ ਜੰਨਤ ਬਣਾ ਲੈਂਦੇ ਨਾ। ਬਾਂਦਾ ਬਾਂਦਾ ਸਲੀਮ ਜ਼ਮੀਨ 'ਤੇ ਬਹਿ ਗਿਆ ਅਤੇ ਰੋ ਕੇ ਤਾਂ ਅਮੀਰ ਰੁਆ ਨਹੀਂ ਜਾਂਦਾ, ਹੁਣ ਕਲਮਾ ਪੜ੍ਹਿਆ, ਇਸੇ ਦੀ ਮੁਹਰ ਦਾ ਸਵਾਰ ਆਈ, ਜਿਹਦਾ ਨਾਂ ਹੁਸੈਨ ਆਈ, ਉਸੇ ਦੇ ਮਿਸ਼ਨ ਦੀ ਪੁੱਤਰਾਂ ਦੀ ਹਯਾਤੀ ਹੋਈ, ਉਸੇ ਦੇ ਮਿਸ਼ਨ ਦੀ ਆਪਦੀ ਭਾਈਵਾਲ ਬਹਿਣ ਆਈ, ਜਿਹਦਾ ਨਾਂ ਹੁਸੈਨ ਜ਼ੈਨਬ ਆਈ। ਅਜੇ ਨਬੀ ਦਾ ਕਫਨ ਮੈਲਾ ਨਾ ਹੋਇਆ, ਮੁਹੰਮਦ ਦੀਆਂ ਧੀਆਂ ਨੂੰ ਮਦੀਨੇ ਕਹੇ ਨਾ। ਬਿਸਮਿਲ੍ਲਾ ਬਿਸਮਿਲ੍ਲਾ ਬਿਸਮਿਲ੍ਲਾ, ਅਦੇ ਹੁਸੈਨ ਤੋਂ ਮਦੀਨਾ ਛੁੱਟ ਗਿਆ, ਛੁੱਟ ਗਿਆ, ਅਦੇ ਮਦੀਨਾ ਛੋੜ ਕੇ ਕਿਹਦੇ ਗਿਆ, ਅਦੇ ਭੈਣਾਂ ਅਤੇ ਧੀਆਂ ਨਾਲ ਲੈ ਕੇ ਹੁਸੈਨ ਮੱਕੇ ਆਇਆ, ਉੱਤੇ ਅੱਜ ਕਹਿਣਾ ਪੜ੍ਹਨ ਦਿੱਤਾ, ਬੱਜਿਓ ਆਰਾਮ ਤੋੜ ਕੇ ਕਰਬਲਾ ਆਇਆ, ਸਤਵੀ ਨੂੰ ਪਾਣੀ ਬੰਦ ਹੋ ਗਿਆ। ਅਦੇ 10 ਮੁਹਰਮ ਦਾ ਕਿਆਮਤ ਖੇਸ ਦੇ ਚੜਿਆ ਤੇ ਸੈਣ ਜ਼ਹਰਾ ਦੇ ਬਾਗ ਨੂੰ ਲੋਟੀ ਪਾਏ ਗਈ। ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ, ਸ਼ਾਲ ਆਪਣੇ ਦੁੱਖ ਹੈ ਕਦੀ ਹਾਏ ਕਰਕੇ ਨਾ ਰੋਵੇਂ, ਸੁਚੇਂਦਾ ਬੈਠਾ ਕਿਵੇਂ ਰੋਣਾ ਅਲੀ ਦੀਆਂ ਧੀਆਂ ਦੇ ਮਸਾਇਬ ਤੇ। ਅਦੇ ਹੁਸੈਨ ਦੇ ਅਸਹਾਬ ਤੁਰ ਗਏ, ਅਨਸਾਰ ਤੁਰ ਗਏ, ਅਦੇ ਸੁਮਾ ਮਾ ਸਾਰਾ, ਇਸਕੇ ਬਾਅਦ ਕਿਆ ਹੁਆ, ਅਦੇ ਤੈਨੂੰ ਕਿਵੇਂ ਦੱਸਾਂ, ਜਿਸ ਵੇਲੇ ਅਸਹਾਬ ਮੁੱਕ ਗਿਆ ਸੋ, ਏਡਾ ਸੋਹਣਾ ਪੁੱਤਰ ਆਈ ਹੁਸੈਨ ਦਾ 18 ਸਾਲ ਦੀ ਉਮਰ ਸੋ, ਨਾ ਅਲੀ ਅਕਬਰ ਆਈ, ਜਵਾਨੀਆਂ ਮਾਣੇ ਨਾ ਅਲੀ ਅਕਬਰ ਆਈ, ਬਾਬੇ ਨੂੰ ਏਡਾ ਪਿਆਰ ਆਈ, ਜੋ ਰਾਤੀ ਕਈ ਕਈ ਵਾਰੀ ਉੱਠੀ ਕੇ ਹੁਸੈਨ ਪੁੱਤਰ ਦਾ ਸੀਨਾ ਚੁੰਮਦਾਈ। ਜਿਸ ਵੇਲੇ ਜ਼ਾਲਮਾ ਜ਼ੁਲਮ ਦੇ ਨਾਲ ਲਾਇਆ ਮੁਲਕ ਲਿਆ, ਜਵਾਨ ਦੀ ਲਾਸ਼ ਆਈ ਵਧਾਈ, ਚਾਹੀਦਾ ਇੱਕ ਕਦਮ ਆਈ ਚੁੰਮਦਾ 5-5 ਵਾਰ। ਬਿਸਮਿਲ੍ਲਾ ਬਿਸਮਿਲ੍ਲਾ ਬਿਸਮਿਲ੍ਲਾ, ਆਵਾਜ਼ਾਂ ਦੀ ਜਵਾਨੀਆਂ ਮਾਣੇ, ਆਵਾਜ਼ਾਂ ਦੀ, ਜਿਸ ਵੇਲੇ ਸਾਰੇ ਮਰੀ ਗਏ ਛੁੜੇਂਦਾ ਪਿਆ, ਜਿਸ ਵੇਲੇ ਸਾਰੇ ਮਰੀ ਗਏ, ਉਸ ਵੇਲੇ ਕਰਬਲਾ ਦੀ ਤੱਤੀ ਰੇਤ ਨੂੰ ਮਾਂ ਬਤੂਲ ਦੀ ਝੋਲੀ ਸਮਝ ਕੇ ਹੁਸੈਨ ਲਹਿ ਬੈਠਾ, ਸਜਦੇ ਸਰ ਰੱਖਿਆ ਤੇ ਚਾਇਆ ਨਿਸੋ, ਚਾਹ ਕੇ ਕਾਤਿਲ ਟੁਰ ਪਿਆ। ਜਿਸ ਵੇਲੇ ਬੇਗੈਰਤ ਬੇਅਦਬੀ ਦੇ ਨਾਲ ਸਰ ਚਾਈ ਵੈਂਦਾ, 3.5 ਸਾਲ ਦੀ ਧੀ ਝੋਲੀ ਬਣਾਈ ਵਧੀਆ, ਰੋ ਰੋ ਕੇ ਵਧੀਆ ਦੀ ਚਾਹ ਸਹੀ, ਪਰ ਇਹਨੇ ਨਾ ਚਾਹ ਇਹਦੀਆਂ ਬਹਿਣਾ ਖਲੀਆਂ ਵੇਖਦੀਆਂ ਨੇ। ਬਿਸਮਿਲ੍ਲਾ ਬਿਸਮਿਲ੍ਲਾ, ਜਵਾਨੀਆਂ ਮਾਣੇ ਚਾਹ ਸਹੀ, ਪਰ ਇਹਨੇ ਨਾ ਚਾਹ ਇਹਦੀਆਂ ਧੀਆਂ ਮਰ ਵੈਸਨ। ਸ਼ਰੀਫੋ ਅਦਾ ਇਸ ਤੋਂ ਬਾਅਦ ਕੀ ਹੋਇਆ, ਅਦਾ ਹੁਸੈਨ ਕੁਸ ਗਿਆ, ਸਜਦਾ ਮਾਫੀ ਦੇ ਰਿਹਾ, ਹੁਸੈਨ ਕੁਸ ਗਿਆ, ਜ਼ਾਲਮਾਂ ਘੋੜਿਆਂ ਦੇ ਰੁੱਖ ਉੱਦੇ ਮੋੜੇ, ਜਿਹਦੇ ਅਲੀ ਦੀਆਂ ਧੀਆਂ ਦੇ ਖੈਮੇ ਆ। ਅਮੀਰ ਤੈਮੂਰ ਦਾ ਚਿਹਰਾ ਸੁਰਖ ਹੋਏ, ਅਦਾ ਬੇਗੈਰਤਾਂ ਦੇ ਘੋੜੇ ਅਲੀ ਦੀਆਂ ਧੀਆਂ ਦੇ ਖੈਮਿਆਂ ਦੇ ਕੋਲ, ਸਲੀਮ ਮਾਤਮ ਕਰਕੇ ਅਦਾ ਸਿਰਫ ਕੋਲ ਨਹੀਂ, ਕਮੀਨੇ ਅਲੀ ਦੀਆਂ ਧੀਆਂ ਦੇ ਖੈਮਿਆਂ ਨੂੰ ਆਗ ਲਾ ਛੋੜੀ, ਆ ਮੈਂ ਦਾਰੈਨ ਕੁਰਬਾਨ ਕਰਾਂ, ਸ਼ਾਲਾ ਪੁੱਤਰਾਂ ਦੀ ਹਯਾਤੀ ਹੋਈ, ਆਗ ਲਾ ਛੋੜੀ। ਅਦਾ ਅਲੀ ਦੀਆਂ ਧੀਆਂ ਦੇ ਖੈਮੇ ਸੜ ਗਏ, ਬੁਆਣੇ ਵਾਲਿਓ ਕੁਰਾਨ ਦੀ ਕਸਮ, ਸਲੀਮ ਬਾਂਦਾ ਬਾਂਦਾ ਜ਼ਮੀਨ ਤੇ ਬੈਠਾ ਤੇ ਮੁੜ ਉੱਠਿਆ, ਅਮੀਰ ਦੇ ਚਿਹਰੇ ਵਾਲੇ ਪਾਸੇ ਵੇਖ ਕੇ ਅਦਾ ਸਿਰਫ ਖੈਮੇ ਨਾ ਸੜੇ, ਜ਼ੁਲਮ ਦੇ ਨਾਲ ਅਲੀ ਦੀ ਧੀ ਦੀ ਚਾਦਰ ਲਹਿ ਗਈ।
ਅਦੇ ਮੈਂ ਮਰ ਵੰਨਾ ਚਾਦਰ ਜੋ ਲਹਿ ਗਈ ਮੁੱਕ ਗਈ ਮੇਰੇ ਸਦੀ ਮਜਲਿਸ ਚਾਦਰ ਜੋ ਲਹਿ ਗਈ ਮੁੜ ਬਿਨ ਬੁਰਕਾ ਮੁਹੰਮਦ ਦੀ ਧੀ ਮਦੀਨੇ ਕਿਵੇਂ ਗਈ ਮਾਤਮ ਕਰਕੇ ਅਦੇ ਮਦੀਨੇ ਨਾ ਗਈ ਕਹਿ ਦੋ ਕੇ ਸ਼ਾਮ ਟੁਰ ਬਿਸਮਿਲਲਾ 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 ਅਦੇ ਮੁੜ ਸ਼ਾਮੀ ਅਲੀ ਦੀ ਧੀ ਨੂੰ ਚਾਦਰ ਦਿੱਤੀ ਨਹੀਂ ਤਰਾਜ ਦੇ ਉਹਨਾਂ ਦੇ ਬਾਜ਼ਾਰ ਚ ਖਲੋ ਕੇ ਆਦੀ ਰਹੀ ਹੈ ਮੈਂ ਖਾਵਣ ਦੀ ਕਾਇਸ਼ਾ ਨਹੀਂ ਮੰਗਦੀ ਨਾ ਤੇ ਮੈਂ ਮਿੰਬਰ ਮੈਂ ਦੋ ਮਿੰਟ ਵੱਧ ਪੜਾ ਸ਼ਾਲ ਹਯਾਤੀ ਹੋਈ ਮੈਨੂੰ ਕੁਝ ਨਾ ਆਖੀ ਮੈਂ ਸੈਣ ਦਾ ਖੁਤਬਾ ਪੜਨਾ ਚਾਹਨਾ ਜਿਹੜਾ ਬੀਬੀ ਬਾਬੇ ਦੇ ਲਹਿਜੇ ਚ ਸ਼ਾਮ ਚ ਪੜਿਆ ਆਈ ਜਿਹੜਾ ਖੁਤਬਾ ਸੁਣ ਕੇ ਸ਼ਾਮ ਰੋ ਪਈ ਆਈ ਜਿਹੜਾ ਖੁਤਬਾ ਸੁਣ ਕੇ ਸਜਾਦ 40 ਸਾਲ ਖੂਨ ਰੋਂਦਾ ਰਿਹਾ ਬਿਸਮਿਲਲਾ ਪੁੱਤਰਾਂ ਦੀ ਹਯਾਤੀ ਹੋਈ ਅਮੀਰ ਤੈਮੂਰ ਫਰਮਾਇਆ ਸਲੀਮ ਲਸ਼ਕਰ ਤਿਆਰ ਕਰ ਮੈਂ ਸ਼ਾਮ ਫਤਿਹ ਕਰਨੀ ਹੈ ਜੇ ਤਾਰੀਖ ਸੁਣ ਕੇ ਰੋਵਣ ਦੇ ਆਦੀ ਹੋ ਮੈਂ ਸ਼ਾਮ ਫਤਿਹ ਕਰਨੀ ਹੈ ਮੈਂ ਸ਼ਾਮੀ ਬੇਵਰਤਾਂ ਤੋਂ ਪੁੱਛਣਾ ਕਿਹੜਾ ਜੁਰਮ ਆਈ ਅਲੀ ਦੀਆਂ ਦੀਆਂ ਦਾ ਲਸ਼ਕਰ ਤਿਆਰ ਹੋਏ ਤੇ ਅਮੀਰ ਸ਼ਾਮ ਆਏ ਸਾਰਾ ਦਿਨ ਤਲਵਾਰ ਚਲਾਈਂਦਾ ਰਿਹਾ ਥੱਕ ਕੇ ਜੋ ਬੈਠਾ ਖੂਨ ਦੇ ਕਤਰੇ ਤਲਵਾਰ ਤੋਂ ਡਾਂਦੇ ਪਿਆ ਹਨ ਸੋਚਿਆ ਖਿਆਲ ਆਇਆ ਮੈਂ ਮਰ ਵੰਨਾ ਇਸੇ ਬਾਜ਼ਾਰ ਚ ਆਦੀ ਰਹੀਏ ਵਾਹ ਹਿਜਾਬਾ ਬਿਸਮਿਲਲਾ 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 ਜੀ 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 ਇਸ ਬਾਜ਼ਾਰ ਚਾਦੀ ਰਹੀਏ ਵਾਹ ਜਾਵਾ ਦੁਬਾਰਾ ਜੰਗ ਸ਼ੁਰੂ ਕੀਤੀ ਜੁਮਲਾ ਪਿਆ ਨਾ ਹੋ ਸਕਦਾ ਮੈਂ ਅੱਗਾ ਵੈਣ ਕਰਨ ਦੀ ਜਾਂ ਜ਼ਰੂਰਤ ਹੀ ਨਾ ਪਵੇ ਸ਼ਰੀਫੋ ਜਿਸ ਵੇਲੇ ਜੰਗ ਵਧਾ ਕਰਦਾ ਇਹਨਾਂ ਤੇ ਸ਼ਾਮੀ ਸਰਦਾਰ ਤਾਰੀਖ ਦਾ ਜ਼ਿੰਮੇਦਾਰ ਹੈ ਜ਼ਫਰ ਇਮਾਮੀ ਸ਼ਾਮੀ ਸਰਦਾਰ ਇਕੱਠੇ ਹੋ ਕੇ ਅੱਜ ਸਾਨੂੰ ਮਾਫੀ ਦੇ ਤਮਾਚਾ ਮਾਰ ਕੇ ਉਹਦਾ ਬੇਗੈਰਤ ਉਜਾੜਿਆ ਰਸੂਲ ਦਾ ਘਰ ਹੀ ਨੇ ਮਾਫੀ ਨਾ ਕਰ ਤੂੰ ਮੰਗਦੇ ਹੋ ਆ ਦਿਨ ਅਸਾਂ ਸੁਲਾ ਵੀ ਕਰਦੇ ਹਾਂ ਸੁਲਾ ਵੀ ਕਰਦੇ ਹਾਂ ਤਾਰੀਖ ਫਰਿਸ਼ਤਾ ਚੋਂ ਸੁਲਾ ਵੀ ਕਰਦੇ ਹਾਂ ਤੈਨੂੰ ਆਪਣੇ ਬਾਦਸ਼ਾਹ ਦੀ ਬੇਟੀ ਦਾ ਰਿਸ਼ਤਾ ਹੀ ਦੇਣੇ ਆ ਅਲੀ ਦੀਆਂ ਧੀਆਂ ਦੇ ਉਜੜਨ ਦਾ ਇੰਤਕਾਮ ਲੈਣ ਆਇਆ ਹੀ ਨਾ ਦਿਲ ਦਰ ਦੱਸੋ ਅੱਖੀ ਵਸ ਪਈਆਂ ਇਹੋ ਜੁਮਲਾ ਜਿਸ ਤੋਂ ਆਖਿਆ ਮੈਂ ਹੋ ਸਕਦਾ ਗਾਣਾ ਪੜਨਾ ਪਵੇ ਅਦਾ ਤੁਹਾਡੀ ਸ਼ਰਤ ਕਬੂਲ ਇੱਕ ਮੇਰੀ ਸ਼ਰਤ ਹੈ ਕਿਹੜੀ ਤੁਹਾਡੇ ਬਾਦਸ਼ਾਹ ਦੀ ਬੇਟੀ ਦੁਲਹਨ ਬਣੇ ਮੈਂ ਸਵਾਰੀ ਆਪ ਭਿਜੇ ਸਾਂ ਬੁਆਣੇ ਵਾਲਿਓ ਕੁਰਾਨ ਦੀ ਕਸਮ ਜਿਸ ਵੇਲੇ ਪੈਗਾਮ ਆਇਆ ਨਾ ਜੋ ਸਾਡੇ ਬਾਦਸ਼ਾਹ ਦੀ ਬੇਟੀ ਦੁਲਹਨ ਬਣ ਗਈ ਤੇ ਸਵਾਰੀ ਭੇਜ ਉਸ ਵੇਲੇ ਮੱਥਾ ਤਖ਼ਤ ਲੱਗਾ ਸੀ ਮੁੜ ਤਖ਼ਤ ਮੱਥਾ ਚਾਹ ਕੇ ਅਮੀਰ ਆਪਣੇ ਗੁਲਾਮ ਨੂੰ ਹੁਕਮ ਦਿੱਤਾ ਵੰਨ ਇੱਕ ਨਾਕਾ ਲੈ ਵੰਨ ਜਾਂਦੇ ਉੱਤੇ ਪਲਾਣ ਕੋਈ ਨਾ ਹੋਵੇ ਤੈਨੂੰ ਸਮਝ ਆ ਗਈ ਉਸ ਰੱਜ ਰੋ ਲੈਣਾ ਇੱਕ ਨਾਕਾ ਜਿਹਨੂੰ ਸਮਝ ਆ ਗਈ ਤੁਸੀਂ ਰੱਜ ਰੋ ਲੈਣਾ ਇੱਕ ਨਾਕਾ ਲੈ ਵੰਨ ਉਹ ਸ਼ਰੀਫ ਅਜ਼ਾਦਾਰੋ ਬੁਆਣੇ ਦੇ ਕਯੂਰੋਂ ਇੱਕ ਨਾਕਾ ਲੈ ਵੰਨ ਜਾਂਦੇ ਉੱਤੇ ਪਲਾਣ ਕੋਈ ਨਾ ਹੋਵੇ ਜਿਸ ਵੇਲੇ ਸ਼ਾਮੀ ਜੀ ਕਰਾਂ ਮੈਂ ਲੱਖ ਵਾਰੀ ਆਖਾਂ ਇੱਕ ਨਾਕਾ ਲੈ ਵੰਨ ਜਿਹਦੇ ਉੱਤੇ ਪਲਾਣ ਕੋਈ ਨਾ ਹੋਵੇ ਜਿਸ ਵੇਲੇ ਸ਼ਾਮੀ ਸਰਦਾਰਾਂ ਡਿੱਠਾ ਨਾ ਬਿਨ ਪਲਾਣਾ ਉੱਠ ਅਦਨ ਸਾਡੇ ਬਾਦਸ਼ਾਹ ਦੀ ਧੀ ਦੀ ਸਵਾਰੀ ਇਹ ਹਾ ਇਹ ਪਿਟੇਂਦੇ ਡੱਠੇ ਨਾ ਮੁੜ ਅਮੀਰ ਕੋਲੋਂ ਆ ਕੇ ਅਦਨ ਅਸਾਂ ਸਿਰ ਝੁਕਾਈ ਗਲਿਆ ਸਾਨੂੰ ਤਲਵਾਰ ਨਾਲ ਮਾਰ ਸਾਡੀ ਗੈਰਤ ਦਾ ਕਤਲ ਨਾ ਕਰ ਕਿਵੇਂ ਹੋ ਸਕਦਾ ਸਾਡੇ ਬਾਦਸ਼ਾਹ ਦੀ ਧੀ ਬਿਨ ਪਲਾਣੇ ਉੱਠਦੀ ਕੰਡ ਤੇ ਸਵਾਰ ਹੋਵੇ ਸਾਹਮਣੇ ਵਾਲੇ ਸਰਦਾਰ ਦੇ ਮੂੰਹ ਤੇ ਤਮਾਚਾ ਮਾਰ ਕੇ ਆਦਾ ਉਹ ਬੇਗੈਰਤ ਤੇਰੀ ਗੈਰਤ ਹੈ ਮੁਹੰਮਦ ਦੀ ਕਾਈ ਨਹੀਂ ਬਿਸਮਿਲਲਾ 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 ਸਾਲ ਆਪਣੇ ਦੁੱਖੇ ਕਦੀ ਨਾ ਰਵੇ ਸੋਹਣੀ ਮੁਕਾਨ ਦਿੱਤੀ ਹੈ ਮੇਰੀ ਸੈਂਟ ਤੇਰੀ ਜੀ ਕਰਾਂ ਤੇਰੀ ਹੈ ਕਬੂਲ ਹੋਵੇ ਤੇਰੀ ਗੈਰਤ ਹੈ ਮੁਹੰਮਦ ਦੀ ਕਾਈ ਨਹੀਂ ਕਿਹੜਾ ਜੁਰਮ ਆਈ ਤਰਾਜ ਦੀਆਂ ਜੋ ਆਦੀ ਰਹੀ ਹੈ ਵਾਹ ਹਿਜਾਬਾ ਜਿਸ ਵੇਲੇ ਤ੍ਰੀਏ ਦੇ ਆਖਿਆ ਵਾਹ ਹਿਜਾਬਾ ਉਸ ਬੇਗੈਰਤ ਨੇਜ਼ਾ ਬੁਲੰਦ ਕੀਤਾ ਜਿਹਦੇ ਨੇਜ਼ੇ ਤੇ ਹੁਸੈਨ ਕੁਰਾਨ ਵਧਾ ਪੜਦਾ ਹੈ ਤਰਾਜ ਜੁਮਲੇ ਮੁੱਕ ਗਈ ਹੈ ਮੈਂ ਦੋ ਵੈਣ ਕਰਨੇ ਤੇ ਵੈਣ ਦੇ ਕਰੀਬ ਹਾਂ ਤਰਾਜ ਜੁਮਲੇ ਫਖਰੀਆ ਤੌਰ ਤੇ ਇਸ ਬੇਗੈਰਤ ਆਖਿਆ ਅਨਾ ਸਾਹਿਬ ਰਮਹ ਤਵੀਲ ਅਨਾ ਸਾਹਿਬ ਸੈਫ ਸਕੀਲ ਅਨਾ ਕਾਤਿਲ ਉਦੀਨ ਅਲ ਅਸੀਲ ਬੇਗੈਰਤ ਫਖਰ ਕਰਕੇ ਆਦਾ ਮੈਂ ਉਹ ਬਹਾਦਰ ਹਾਂ ਜੇ ਇਸ ਤਲਵਾਰ ਨਾਲ ਉਸ ਬੁੱਢੜੀ ਭੈਣ ਦੇ ਬੇਰਾ ਨੂੰ ਮਾਰਿਆ ਆ ਮੈਂ ਦਾਰੈਨ ਕੁਰਬਾਨ ਕਰਾਂ ਜਿਸ ਵੇਲੇ ਇਸ ਫਖਰੀਆ ਤੌਰ ਤੇ ਜੁਮਲਾ ਆਖਿਆ ਨਾ ਤਾਰੀਖਾ ਦੀ ਫਜ਼ਫਰਤ ਜ਼ਫਰਤਮ ਵਾਹਿਦਾ ਅਲੀ ਦੀ ਧੀ ਦਾ ਜਿਗਰ ਫਟ ਗਿਆ ਠੱਡਾ ਸਾ ਭਰਿਆ ਸੁਮਾ ਮੈਂ ਖੁਤਬਾ ਪਿਆ ਪੜਦਾ ਸੈਣ ਦਾ ਜਿਹੜਾ ਬਾਬੇ ਦੇ ਲਹਿਜੇ 'ਚ ਪੜਿਆ ਸੀ ਤੇ ਬਾਬੇ ਨੂੰ ਆਖ ਕੇ ਆਈ ਆਈ ਬਾਬਾ ਜਦੋਂ ਮੈਂ ਪੜਾਂ ਜੇ ਹੁਸੈਨ ਦਾ ਸਜਦਾ ਵੇਖਣ ਆਵੇ ਤਾਂ ਜ਼ੈਨਬ ਦਾ ਖੁਤਬਾ ਸੁਣੇ ਨਹੀਂ ਆਵੇ ਹੋਰ ਕਹਿ ਮੈਂ ਸਾਹਿਬ ਤੇ ਰੋਵਣ ਆਵੀ ਜਾਂ ਨਾ ਆਵੀ ਖੁਤਬਾ ਜਦਾਂ ਕੋਈ ਕਿੱਦਾਂ ਹੀ ਪੜੀ
ضرور رونق گھر ہو سکتا ہے سہ پوچھے جا جو میں تا علی جے بابے دے سامنے اماں دی چادر گھر کے گھٹ آندیاں تینوں کیا پتا میں کھلے والا نال بازار وچ بدماشاں دی بھیڑ وچ بولی کیویں آ بسم اللہ بسم اللہ بسم اللہ شریفو تاریخ دی فزفرت زفرت ام واحدہ قدر کریا سین دے خطبے دی علی دی دی ٹھڈا سا بھریا سما بکت باقی یتن جہرا مڑ اچا وین کر کے رونی ہے سما کالت بے لہجہ تے ابیہا مڑ بابے علی دے لہجے جو بولی ہے وین کر کے آدیے کول جاوے لاک آنکھو برباد ہوئے انا قاتلو مانا غاہو فی المہد جبریل آدی آنکھ میں اونو مارے آئے جائیں جھولا جبریل جھولائے بسم اللہ بسم اللہ بسم اللہ جی جی آدی آنکھ میں اونو مارے آئے جائیں جھولا جبریل جھولائیں داری ہے ادھے بعد سین فرمایا گنا قاتل من خدا مہو میکائیل و اسرافیل سین آدی آنکھ میں اونو مارے آئے جائیں میکائیل تے اسرافیل چا چا گھڑائیں دے رہے آئے زندگی ہوے تیری اور شریفو اے دے بعد سین او جملہ کیا ہی سجاد زمین دے جان پہ آئے میری سینہ دیا کمینے آ جے فخر کر نہیں دار کہنو داس انا قاتلو من تزال قاتل ہی عرش رب الجلیل سینہ دیا کہ میں انو مارے آئے جنی عرض رب تے اللہ دار جال داریا ملائک تڑپ دے رہے آئے نہورا ماتم کی دائی بسم اللہ بسم اللہ اے دے بعد سین فرمایا آنکھ کمینا انا قاتلو محمد المصطفیٰ انا قاتلو علی المرتضیٰ انا قاتلو فاطمہ الزہرا بی بی آدی آنکھ میں محمد دا قاتلا میں علی دا قاتلا میں بطول دا قاتلا سہل نامی صحابی موجود آئی اس دیوار نال ٹکر ماری آئی علی دی دی رو کے آدی آب دے خدا تو کیوں رونا ہے آدھا بی بی جائندہ نا چاہیے میں اسے دی نالا این جمداری بسم اللہ بسم اللہ بی بی جی بی بی میں محمد دا صحابیاں اس لیے آدھی ایک کانڈ کر جے نیو پتا انا بنت محمد ہیں انا بنت علی ہیں انا بنت زہرا سینہ دیے میں محمد دی دیاں علی دی دیاں زہرا دی دیاں صحابی اسا سٹی آئی او کی کمر صدیقی تیس آسے پاسے بازار جڑی ٹھاس رو رو کیا دائیو کین گیا ہے جن دیا انگلیاں ناپ گئے او ہایا ٹورنا آیا یا زہرا بی بی آدھیا ہکے دا پوچھے ہی میرے سارے مری گئے نا آدھا بی بی چادر جھکائی نا یا بازار چ کیوں آئی ہیں رو کے آدھیا نان دادین بچامن کی تے او میں ویچ بازار